ਮੈਂ ਨਟਵਰ ਲਾਲ ਪੇਸ਼ ਕਰਦਾ ਹਾਂ U4 ਨਿਊਜ਼ ਤੋਂ ਪੰਜਾਬੀ ਦੀਆਂ ਖਬਰਾਂ। ਅੱਜ ਅੰਮ੍ਰਿਤਸਰ ਤੋਂ ਰੰਗਰੇਟਾ ਜੂਸ ਏਕਤਾ, ਨਿਰਮਲ ਸਿੰਘ ਨਿੰਮਾ, ਪਿੰਡ ਦਸ਼ਮੇਸ਼ ਨਗਰ ਲੈਲਾ ਨੇ ਗਹਿਰੀ ਮੰਡੀ ਦੀਆਂ ਕਲੋਨੀਆਂ ਵਿਖੇ ਇੱਕ ਗਰੀਬ ਪਰਿਵਾਰ ਦੀ ਲੜਕੀ ਦੀ ਵਿਆਹ 'ਤੇ ਮਾਲੀ ਸਹਾਇਤਾ ਦਿੱਤੀ ਅਤੇ ਗਰੀਬ ਪਰਿਵਾਰ ਦੇ ਬੱਚਿਆਂ ਅਤੇ ਬਜ਼ੁਰਗਾਂ ਦੀ ਮਦਦ ਵੀ ਕੀਤੀ। ਇਸ ਮੌਕੇ ਚੇਅਰਮੈਨ ਜੋਵਨਜੀਤ ਸਿੰਘ, ਰਣਜੀਤ ਸਿੰਘ ਰਾਣਾ, ਰਾਜਾ ਅਮਰਜੀਤ ਸਿੰਘ ਕਨੇਡਾ ਗਹਿਰੀ ਮੰਡੀ, ਲਵਪ੍ਰੀਤ ਸਿੰਘ ਅਤੇ ਸੁਖਦੇਵ ਸਿੰਘ ਆਦਿ ਹਾਜ਼ਰ ਸਨ। ਗਰੀਬੀ ਦੇ ਇਸ ਵੇਲੇ ਭੈਣ ਨੂੰ ਸਗਨ ਦੇਣ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਥੋਂ ਇਹਨਾਂ ਨੂੰ ਕੀਤਾ ਨਹੀਂ ਜਾ ਸਕਦਾ ਸੀ, ਜੋ ਗਰੀਬ ਦੀ ਧੀ ਨੂੰ ਬੂਹੇ ਠੋਣ ਲੱਗੇ। ਇਹਨਾਂ ਦਾ ਭੈਣ ਜੀ ਇਹਨਾਂ ਦਾ ਸਾਨੂੰ ਫੋਨ ਆਇਆ ਕਿ ਬਹੁਤ ਗਰੀਬ ਪਰਿਵਾਰ ਸੀ ਅਤੇ ਚਲੋ ਜਿੰਨਾ ਵੀ ਸਾਡੀ ਸੰਸਥਾ ਕੋਲ ਹੋ ਸਕਿਆ ਅਸੀਂ ਮਦਦ ਕੀਤੀ ਆ। ਜਿੰਨੇ ਵੀ ਨੌਜਵਾਨ ਵੀਰ ਆ ਸਾਡੀ ਰੰਗਰੇਟਾ ਯੂਥ ਏਕਤਾ ਸੰਸਥਾ ਜੀ, ਅਤੇ ਅਸੀਂ ਵੱਧ ਤੋਂ ਵੱਧ ਵੀਰਾਂ ਦੀ ਸਹਾਇਤਾ ਕਰੀਦੀ ਆ ਜਿੰਨੇ ਇਹਨੂੰ ਲੋੜ ਹੁੰਦੀ ਆ, ਅਤੇ ਆਉਣ ਵਾਲੇ ਸਮੇਂ 'ਚ ਹੋਰ ਵੱਧ ਕਰਨਾ ਚਾਹੁੰਦੇ ਹਾਂ ਅਤੇ ਸਾਰੇ ਵੀਰ ਭਰਾ ਸਾਡਾ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰੰਗਰੇਟਾ ਯੂਥ ਏਕਤਾ ਵੱਲੋਂ ਆਏ ਪਿੰਡ ਜੋਧਾ ਨਗਰੀ 'ਚ, ਸਾਨੂੰ ਪਤਾ ਲੱਗਾ ਆਪਣਾ ਵੀ ਆ ਭੈਣ ਜੀ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਰਹੀ ਆ ਅਤੇ ਇਹਨਾਂ ਦੇ ਸਹੁਰਾ ਸਾਹਿਬ ਵੀ ਇੱਥੇ, ਉਹਦੇ ਬਜ਼ੁਰਗ ਨੇ ਵਿਚਾਰੇ ਉਹ, ਅਤੇ ਉਹੀ ਦਿਹਾੜੀ ਧੱਪਾ ਕਰਦੇ ਨੇ ਅਤੇ ਉਹੀ ਥੋੜ੍ਹਾ ਬਹੁਤਾ ਘਰ ਦਾ ਮਤਲਬ ਰਾਸ਼ਨ ਪਾਣੀ ਦਾ ਚਲਾਉਂਦੇ ਸੀਗੇ ਅਤੇ ਬਹੁਤ ਹੀ ਇਹਨਾਂ ਦੇ ਗਰੀਬ ਹਾਲਾਤ ਸੀਗੇ। ਪਿੱਛੇ ਜੇ ਥੋੜ੍ਹੇ ਦਿਨ ਹੋ ਗਏ ਆ, ਇਹਨਾਂ ਦੇ ਘਰ ਬਹੁਤ ਜ਼ਿਆਦਾ ਜਦੋਂ ਬਾਰਿਸ਼ ਹੋਈਆਂ ਤੁਹਾਨੂੰ ਪਤਾ ਹੀ ਸਾਰਿਆਂ ਨੂੰ, ਅਤੇ ਉਦੋਂ ਇਹਨਾਂ ਦੇ ਕਮਰੇ ਵੀ ਬੜੇ ਚੋਣ ਚੋਣ ਲੈ ਡੈ ਪਏ ਗਏ ਅਤੇ ਸਾਡੇ ਵੀਰ ਹੋਣੀ ਆ ਆਪਣੇ ਜੋਧਾ ਨਗਰੀ ਦਾ ਮੁੰਡਾ ਫਨੀਤ ਦਾ ਭਰਾ ਸੀ ਆਪਣਾ, ਇਹਨਾਂ ਨੇ ਸਾਰੇ ਸੱਜਣਾ ਮੇਲਾ ਨਾਲ ਰਲ ਕੇ ਅਤੇ ਮਤਲਬ ਘਰ ਦੇ ਬਾਅਦ ਮਿੱਟੀ ਮਿੱਟੀ ਸਲਾ ਸੀ ਅਤੇ ਹੁਣ ਕਹਿੰਦੇ ਕੋਠੇ 'ਤੇ ਪਾਉਂਦਾ ਕਿਹਦਾ ਟਾਈਮ ਲੱਗਾ। ਸਾਨੂੰ ਪਤਾ ਲੱਗਾ ਵੀ ਉਸ ਦਿਨ 2-4 ਦਿਨ ਇਹਨਾਂ ਦੇ ਘਰ ਮਤਲਬ ਰੋਟੀ ਵੀ ਨਹੀਂ ਪੱਕੀ, ਇੰਨੇ ਜ਼ਿਆਦਾ ਮਤਲਬ ਗਰੀਬ ਹਾਲਾਤ ਸੀਗੇ। ਅਤੇ ਜਦੋਂ ਸਾਨੂੰ ਪਤਾ ਲੱਗਾ ਵੀਰ ਹੋਣਾ ਸਾਨੂੰ ਦੱਸਿਆ ਇੱਦਾਂ ਦਾ ਕਰਕੇ ਘਰ ਬਾਰੇ, ਇਹਨਾਂ ਦੇ ਹਸਬੈਂਡ ਡੈਥ ਹੋ ਗਈ, ਇਹਨਾਂ ਦੇ 4 ਬੱਚੇ ਆ ਅਤੇ ਇੱਕ ਇਹਨਾਂ ਦੀ ਛੋਟੀ ਜਿਹੀ ਬੇਟੀ ਆ, ਉਹਨੂੰ ਨਾ ਬੋਲ ਵੀ ਨਹੀਂ ਸਕਦੀ ਨਾ ਸੁਣਦੀ ਆ ਉਹ, ਅਤੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਇਹਨਾਂ ਦੇ ਕੋਲ ਪਹੁੰਚੇ ਜੀ ਅਤੇ ਭੈਣ ਨੂੰ ਅਸੀਂ ਦੱਸਿਆ ਵੀ ਆਪਾਂ ਤੁਹਾਡੇ